ਆ ਲਓ ਜੀ, ਨਵਾਂ ਬਣਾ ਰਹੇ ਆ ਸੋਨਾਲੀਕਾ ਦਾ ਬੰਪਰ। 8 ਇੰਚ ਚੌੜਾ, 4 ਫੁੱਟ ਦੂਜੀ ਤਾਰ ਨੂੰ ਜਿਹੜੀ ਪਲੇਟ ਆ ਇਹ 1 ਇੰਚ ਹੀ ਮੋਟੀ ਆ, ਲੰਬਾ 4 ਫੁੱਟ ਆ ਤੇ 8 ਇੰਚ ਚੌੜੀ ਆ। ਐਸਦਾਰ ਨੂੰ ਇਦਾਂ 8 ਇੰਚ ਆ, ਐਸਦਾਰ ਨੂੰ ਹੈਗਾ ਆ 4 ਫੁੱਟ ਜੀ। ਇਹ ਬਣਾ ਰਹੇ ਆ ਜੀ ਸੋਨਾਲੀਕਾ ਦਾ। ਬਾਕੀ ਇਹ ਅਸੀਂ ਆਪਣੇ ਹਿਸਾਬ ਨਾਲ ਬਣਾ ਰਹੇ ਹਾਂ, ਕਿਸੇ ਦੀ ਕੋਈ ਕਾਪੀ ਨਹੀਂ ਕਰ ਰਹੇ। ਜਿੱਦਾਂ ਸਾਨੂੰ ਚਾਹੀਦਾ ਸੀ ਜਾਂ ਜਿੱਦਾਂ ਅਸੀਂ ਚਾਹੁੰਦੇ ਸੀ ਅਸੀਂ ਉਸ ਢੰਗ ਨਾਲ ਬਣਾ ਰਹੇ ਹਾਂ। ਅਸੀਂ ਕਿਸੇ ਦੀ ਕੋਈ ਕਾਪੀ ਨਹੀਂ ਕੀਤੀ, ਕੋਈ ਅਸੀਂ ਕਿਸੇ ਦੇ ਫਾਂਚੇ ਫਰਮੇ ਨਹੀਂ ਵਰਤੇ ਹੈਗੇ, ਅਸੀਂ ਆਪਣੀ ਤਕਨੀਕ ਵਰਤੀ ਆ। ਇਹ ਵੀ ਆ ਜਿਹੜੇ, ਇਹ ਵੀ ਅਸੀਂ ਆਪਣੇ ਹਿਸਾਬ ਦੇ ਨਾਲ ਹੀ ਕਟਾ ਕੇ ਲੈ ਕੇ ਆਏ ਆ। ਕਿੰਨੇ ਮੋਟੇ, ਕਿੰਨੇ ਉੱਚੇ, ਕਿੰਨੇ ਲੰਬੇ, ਸਾਰੇ ਅਸੀਂ ਆਪਣੇ ਹਿਸਾਬ ਦੇ ਨਾਲ ਬਣਾ ਰਹੇ ਹਾਂ ਜੀ। ਇਹ ਦੇਖ ਲਓ ਜੀ ਇੱਕ ਵਾਰ ਫਿਰ ਸਾਰਾ ਹੀ ਬਣਿਆ ਆ। ਇਹ ਅਪ ਲਿਖਿਆ ਆ ਤਾਂ ਕਿ ਭੁੱਲ ਨਾ ਜਾਵੇ ਜਾਂ ਭੁਲੇਖਾ ਨਾ ਲੱਗੇ ਕਿ ਪਾਸਾ ਉਹ ਦੂਜਾ ਥੱਲੇ ਨਾ ਚੱਲ ਜਾਵੇ। ਆਹ ਸਾਡੇ ਮਿਸਤਰੀ ਸਾਹਿਬ ਆ ਜੀ, ਕੀ ਕਹਿੰਦੇ ਹੁੰਦੇ ਆ, ਰੇਲ ਕੀ ਲਾਉਂਦੇ ਆ ਜੀ ਇਸ ਟਾਈਮ। ਇਹ ਜਿੱਦਾਂ ਦਾ ਵੀ ਬਣਾਉਣਾ ਤੁਸੀਂ ਬਣਾ ਸਕਦੇ ਆ ਆਪਣੀ ਇੱਛਾ ਅਨੁਸਾਰ, ਪਰ ਇਹ ਮੈਂ ਆਪਣੀ ਇੱਛਾ ਅਨੁਸਾਰ ਬਣਾ ਰਿਹਾ ਜੀ। ਸੋਨਾਲੀਕਾ ਦਾ ਜੀ ਇਹ ਬਣ ਰਿਹਾ ਬਾਲਟ ਟਰੈਕ ਦਾ। ਆਹ ਟਰੈਕਟਰ ਹੈ ਜੀ, ਇਹਦਾ ਬਣ ਰਿਹਾ। ਇਹ ਲਓ ਜੀ ਬਣਦਾ ਆ ਸੋਨਾਲੀਕਾ ਬਾਲਟ ਟਰੈਕ ਦਾ ਬੰਪਰ। ਇਹ 90 ਕਿਲੋ ਦਾ ਹੈ ਜੀ, ਤਿਆਰ ਬਿਲਕੁਲ 90 kg ਬਣ ਜਾਣਾ ਹੈ ਜੀ। ਇਹ ਹੁਣ ਰਗੜਦੇ ਆ ਜੀ ਮਾੜਾ ਮਾੜਾ, ਮੇਰਾ ਲਾ ਕੇ ਫਾਈਨਲ ਟੱਚ ਦੇ ਰਹੇ। ਜਿੱਦਾਂ ਦੀ ਲੋੜ ਆ ਉੱਦਾਂ ਦਾ ਆਪਾਂ ਬਣਾ ਸਕਦੇ ਹਾਂ, ਪਰ ਜਿੱਦਾਂ ਦਾ ਮੈਨੂੰ ਚਾਹੀਦਾ ਸੀ ਜਾਂ ਜਿੱਦਾਂ ਦਾ ਮੈਂ ਚਾਹੁੰਦਾ ਸੀ ਅਸੀਂ ਉੱਦਾਂ ਦਾ ਬਣਾ ਰਹੇ ਹਾਂ। ਤੇ ਬਣੇ ਗਿਆ ਤਕਰੀਬਨ ਜੀ। ਹੈਵੀ ਥੋੜੀ ਜਿਹਾ ਜ਼ਿਆਦਾ ਬਣਾਇਆ। ਹਾਂਜੀ, ਆਹ ਲਓ ਜੀ, ਲੋਹਾ ਖਿੱਚ ਲੈਂਦਾ ਜਾਂ ਕੁਛ ਕਰ ਲੈਂਦਾ। ਇਹ ਜਾਣ ਕੇ ਸਪੋਰਟਾਂ ਲਾਈਆਂ ਆ, ਜੈਕ ਜੁਕ ਲਾਇਓ ਆ ਜੀ ਪ੍ਰੋਪਰ, ਐਨ ਪੂਰਾ ਆਹ ਲਓ ਜੀ ਬੰਪਰ ਹੈ ਜੀ। ਇਹ ਆਹ ਦੇਖ ਲਓ ਜੀ, ਏਦਾਂ ਬਣ ਰਹੇ ਆ ਬੰਪਰ। ਆਹ ਚੱਲਦਾ ਜੀ ਗ੍ਰਾਈਂਡਰ 9 ਇੰਚ ਇੱਥੇ, ਤਾਂ ਰਗੜ ਹੁੰਦਾ ਫਿਰ ਮੋਟਾ ਲੋਹਾ ਜੀ। ਆਹ ਲਓ ਜੀ, ਆਹ ਸਪੋਰਟਾਂ ਲਾਈਆਂ ਅਸੀਂ ਖੋਲ ਦੇਣੀਆਂ ਜੀ। ਗ੍ਰਾਈਂਡਰ ਲੱਗ ਗਿਆ, ਬਿਲਡਿੰਗ ਪੱਕੀ ਗੇਅਰਾਂ ਲੱਗ ਗਈਆਂ ਆ। ਬਸ ਇਹ ਸਾਰੀਆਂ ਸਪੋਰਟਾਂ ਕੱਢ ਦੇਣੀਆਂ ਜੀ, ਜਿੱਕ ਜੁਕ ਲਾ ਦੇਣੇ ਅਸੀਂ ਹੁਣ। ਹਾਂਜੀ, ਜਿੱਦਾਂ ਦਾ ਚਾਹੁੰਦੇ ਆ ਜੀ ਉੱਦਾਂ ਦਾ ਬਣਾ ਰਹੇ ਹਾਂ ਅਸੀਂ। ਬਾਕੀ ਜਿਹਨੂੰ ਜਿੱਦਾਂ ਦੀ ਲੋੜ ਆ ਉਹ ਆਪਣੀ ਮਰਜ਼ੀ ਅਨੁਸਾਰ ਦੱਸ ਕੇ ਬਣਾ ਸਕਦਾ ਹੈ ਮਿਸਤਰੀਆਂ ਨੂੰ। ਬਾਕੀ ਜਿੱਦਾਂ ਦਾ ਸਾਨੂੰ ਚਾਹੀਦਾ ਇਹ ਹੀ ਬਣਾ ਰਹੇ ਹਾਂ। ਮਿਹਰਬਾਨੀ ਜੀ, ਸ਼ੁਕਰੀਆ ਜੀ। ਬਾਕੀ ਫੇਰ ਦਿਖਾਲਦੇ ਹਾਂ ਰੰਗ ਰੁੰਗ ਕਰਕੇ ਚੰਗੀ ਤਰ੍ਹਾਂ ਐਨ ਫਾਈਨਲ ਟੱਚ ਫੇਰ ਦੇਵਾਂਗੇ ਤੇ ਫੇਰ ਦਿਖਾਵਾਂਗੇ। ਪ੍ਰੋਪਰ ਵੀਡੀਓ YouTube ਤੇ ਪਾਈ ਜਾਊਗੀ। ਥੈਂਕ ਯੂ ਜੀ। ਆ ਲਓ ਜੀ ਮਹਾਰਾਜ, ਸਾਡਾ ਬੰਪਰ ਬਣ ਕੇ ਤਿਆਰ ਹੋ ਗਿਆ ਹੈ। ਆ ਲਓ ਜੀ, ਆ ਲਓ ਜੀ, ਆਪਣੇ ਹਿਸਾਬ ਨਾਲ ਬਣਾਇਆ। ਜਿੰਨਾ ਕੁ ਉੱਚਾ ਰੱਖਣਾ ਸੀ ਉੱਚਾ ਰੱਖ ਲਿਆ, ਜਿੰਨਾ ਕੁ ਮੋਟਾ ਰੱਖਣਾ ਸੀ ਮੋਟਾ ਰੱਖ ਲਿਆ, ਜਿੰਨਾ ਕੁ ਮੋਹਰ ਨੂੰ ਲੰਬਾ ਰੱਖਣਾ ਸੀ ਮੋਹਰ ਨੂੰ ਲੰਬਾ ਰੱਖ ਲਿਆ। ਆ ਲਓ ਜੀ, ਇਹ ਲਓ ਜੀ ਸੋਨਾਲੀਕਾ ਦਾ ਬੰਪਰ ਹੈ ਜੀ ਮਹਾਰਾਜ। ਇਹ ਲਓ ਜੀ ਤਿਆਰ ਆ। ਆਪਣੇ ਹਿਸਾਬ ਨਾਲ ਬਣਾਇਆ ਜੀ, ਮਿਸਤਰੀ ਦੇ ਹਿਸਾਬ ਨਾਲ ਨਹੀਂ। ਜਿੱਦਾਂ ਦਾ ਟਰੈਕਟਰ ਵਾਲੇ ਨੂੰ ਚਾਹੀਦਾ ਸੀਗਾ, ਮੈਨੂੰ ਜਾਣੀ ਚਾਹੀਦਾ ਸੀਗਾ, ਉੱਦਾਂ ਦਾ ਬਣਾਇਆ ਗਿਆ ਜੀ। ਥੈਂਕ ਯੂ ਜੀ ਮਹਾਰਾਜ, ਸ਼ੁਕਰੀਆ ਸ਼ੁਕਰੀਆ ਜੀ ਮਹਾਰਾਜ, ਸ਼ੁਕਰੀਆ। ਇਹ
1 ਇੰਚ ਮੋਟੀ ਹੈ ਜੀ। ਆਹ 1 ਇੰਚ ਮੋਟੀ ਆ। 4 ਫੁੱਟ ਇਦਾਂ ਆ ਜੀ। 8 ਇੰਚ ਐਸਦਾਰ ਨੂੰ ਆ ਇਦਾਂ। 8 ਇੰਚ ਚੌੜੀ, 1 ਇੰਚ ਮੋਟੀ। ਥੈਂਕ ਯੂ।